ਅਸਲਾਮੁਅਲੈਕੁਮ, ਵੈਲਕਮ ਬੈਕ। ਅੱਜ ਮੌਸਮ ਤਕਰੀਬਨ 2-3 ਦਿਨ ਤੋਂ ਬਰਲੋ ਦਾ, ਬਾਰਿਸ਼ ਦੇ ਇਮਕਾਨਾਤ ਹੈ ਨੇ ਅਤੇ ਲੇਕਿਨ ਹੁਣ ਫਸਲਾਂ ਜਿਹੜੀਆਂ ਉਹ ਵੀ ਗਰਮੀ ਦੀਆਂ ਤਕਰੀਬਨ ਪੱਕ ਚੁੱਕੀਆਂ ਵਾ, ਉਹਨਾਂ ਦੀ ਕਟਾਈ ਦਾ ਸਿਲਸਿਲਾ ਜਾਰੀ ਆ। ਜਿਸ ਤਰ੍ਹਾਂ ਮੂੰਗੇ ਦੀ ਫਸਲ ਆ, ਇਹ ਤਕਰੀਬਨ ਕੱਲ੍ਹ ਵੱਢੀ ਗਈ ਆ ਅਤੇ ਇਹਨੂੰ 2 ਦਿਨ ਹੋਰ ਲੱਗਣੇ ਆ। ਅਗਰ ਬਾਰਿਸ਼ ਨਾ ਆਈ ਅਤੇ ਫਿਰ ਮਤਲਬ ਧੁੱਪ ਲੱਗੀ 2 ਦਿਨ ਤਾਂ ਫਿਰ ਇਹਦੀ ਗਹਾਈ ਹੋ ਜਾਏਗੀ। ਜੇ ਅਗਰ ਬਾਰਿਸ਼ ਆ ਗਈ, ਜ਼ਿਆਦਾ ਮਕਦਾਰ ਚਾਹੀਦੇ ਫਲੀਆਂ, ਇੱਥੇ ਨੁਕਸਾਨ ਮਤਲਬ ਹੋ ਜਾਏਗਾ। ਅਤੇ ਇਹ ਵਿੱਚ ਬੂਟੀ ਵਗੈਰਾ ਸੀ, ਇਹ ਵਿੱਚੋਂ ਖਤਮ ਨਹੀਂ ਕੀਤੀ, ਮਤਲਬ ਗੰਦ ਵਾਲੀ ਸਪਰੇਅ ਵਗੈਰਾ ਨਹੀਂ ਕੀਤੀ। ਅਤੇ ਲੇਕਿਨ ਖੈਰ ਇਹ ਵੱਢੀ ਗਈ ਆ ਅਤੇ ਇਹ ਹੁਣ ਪਈ ਹੈ। ਇਸ ਤਰ੍ਹਾਂ ਮਤਲਬ ਅਗਰ 2 ਦਿਨ ਮੁਸਲਸਲ ਮੌਸਮ ਠੀਕ ਰਿਹਾ ਅਤੇ ਇਹਨੂੰ ਮਤਲਬ ਵੱਢਣਾ ਵਾ, ਮਤਲਬ ਗਾਣਾ ਵਾ। ਜੇ ਅਗਰ ਬਾਰਿਸ਼ ਆ ਗਈ ਫਿਰ 1-2 ਦਿਨ ਲੇਟ, ਜੇ ਜ਼ਿਆਦਾ ਬਾਰਿਸ਼ ਆਈ ਤਾਂ ਫਿਰ ਵਿੱਚ ਹੀ ਪਈ ਖਰਾਬ ਹੋ ਸਕਦੀ ਆ। ਅਤੇ ਹੁਣ ਮੌਨਸੂਨ ਦਾ ਮੌਸਮ, ਬਾਰਿਸ਼ਾਂ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਦੋਂ ਬਾਰਿਸ਼ ਹਲਕੀ ਫੁਲਕੀ ਵੀ ਆ ਗਈ, 1-10 ਮਿੰਟ ਵੀ ਆ ਗਈ ਅਤੇ ਇਹਦੇ ਵਾਸਤੇ ਨੁਕਸਾਨਦੇਹ ਆ। ਅਤੇ ਲੇਕਿਨ ਕਿਉਂਕਿ ਫਸਲ ਹੁਣ ਪੱਕ ਗਈ ਆ, ਇਹ ਅਗਰ ਨਾ ਵੱਢੀ ਜਾਵੇ, ਖੜੀ ਰਵੇ, ਫਿਰ ਵੀ ਬਾਰਿਸ਼ ਨੁਕਸਾਨ ਦਿੰਦੀ ਆ। ਪਿਛਲੇ ਸਾਲ ਅਕਸਰ ਲੋਕਾਂ ਦੀ ਇਸ ਤਰ੍ਹਾਂ ਮਤਲਬ ਖਰਾਬ ਹੋਈ ਆ। ਚਲੇ ਬਸ ਅੱਲਾ ਨੂੰ ਯਾਦ ਕਰਕੇ ਇਹਨੂੰ ਕਟਾਈ ਇਹਦੀ ਕਰਾ ਦਿੱਤੀ ਆ। 2 ਦਿਨ ਅੱਜ ਤਾਂ ਮੌਸਮ ਠੀਕ ਰਿਹਾ ਵਾ, ਕੱਲ੍ਹ ਵੀ ਠੀਕ ਸੀ। 2 ਦਿਨ ਹੋਰ ਅਗਰ ਗੁਜ਼ਰ ਕੇ ਬਾਰਿਸ਼ ਨਾ ਆਈ, 1-2 ਦਿਨ ਧੁੱਪ ਲੱਗ ਗਈ ਅਤੇ ਜਲਦੀ ਮਤਲਬ ਸੁੱਕ ਜਾਏਗੀ। ਇਹਦੇ 2 ਤਰੀਕੇ ਹੁੰਦੇ ਆ, ਇੱਕ ਮਤਲਬ ਇਸ ਤਰ੍ਹਾਂ ਵਢਾ ਕੇ ਸੁਕਾ ਲਓ, ਅਤੇ ਅੱਜ ਕੱਲ੍ਹ ਹਾਰਵੈਸਟਰ ਦਾ ਦੌਰ ਆ, ਕਰੀਬ ਹਸੈਨ ਦੀ ਫਸਲ ਆ, ਉਹਨਾਂ ਨੇ ਉੱਪਰ ਸਪਰੇਅ ਮਾਰ ਦਿੱਤੀ ਆ ਗੰਦ ਵਾਲੀ, ਮਤਲਬ ਸਫਾਈ ਵਾਲੀ, ਸਾੜਨ ਵਾਲੀ, ਉਹ ਉਹਨੂੰ ਸਾੜ ਦੇਗੀ ਫਸਲ ਨੂੰ ਬਿਲਕੁਲ, ਅਤੇ ਸਾੜ ਕੇ ਉੱਤੋਂ ਹਾਰਵੈਸਟਰ ਫਿਰ ਜਾਏਗੀ। ਲੇਕਿਨ ਉਹ ਜਿਹਦੇ ਵਿੱਚ ਬਾਗ ਵਗੈਰਾ ਨਾ ਹੋਵੇ, ਉਹ ਇਸ ਫਸਲ ਵਿੱਚ ਤਰੀਕਾ ਕਾਮਯਾਬ ਆ। ਅਤੇ ਖੈਰ ਚਲੇ ਮੈਂ ਜਾ ਰਿਹਾ ਡੇਰੇ, ਉੱਥੇ ਥੋੜ੍ਹਾ ਜਿਹਾ ਕੰਮ ਚੱਲਦੇ ਹਾਂ, ਸੁਰਤ ਹਾਲ ਵਗੈਰਾ ਦੇਖਦੇ ਹਾਂ ਬਾਕੀ ਕੰਮ ਦੇ। ਮੂੰਗੇ ਦੀ ਫਸਲ ਤੋਂ ਬਾਅਦ ਨਾਲ ਫਸਲ ਆ ਤਿਲੀ ਦੀ, ਇਹ ਇੱਧਰ ਸਾਹਮਣੇ ਹਸੈਨ ਦੀ ਲੱਗੀ ਹੋਈ ਆ ਤਿਲੀ। ਇਹ ਤਕਰੀਬਨ ਆਖਰੀ ਫਲ, ਆਖਰੀ ਫੁੱਲ ਨੂੰ ਲੱਗਾ ਹੋਇਆ ਵਾ, ਤਕਰੀਬਨ 10-15 ਦਿਨ ਹੋਰ ਤਿਲੀ ਵਗੈਰਾ ਲਏਗੀ, ਮਤਲਬ ਫੁੱਲ ਰੈਡੀ ਹੋਣ 'ਤੇ ਫਲੀ ਇਹਨੂੰ ਬਿਹਤਰੀਨ ਤਰੀਕੇ ਦੀ ਮਾਸ਼ਾਅੱਲਾ ਲੱਗ ਚੁੱਕੀ ਆ। ਅਤੇ ਇਹ ਜਿਹੜਾ ਆਖਰੀ ਫੁੱਲ ਆ, ਬਸ ਇਹ ਤਿਆਰ ਹੋਏਗਾ ਅਤੇ ਤਕਰੀਬਨ 15-10 ਦਿਨ ਤਿਲੀ ਹੋਰ ਲਏਗੀ ਮੁਕੰਮਲ ਤਿਆਰ ਹੋਣ ਦੇ ਵਿੱਚ। ਅਤੇ ਮੂੰਗਾ ਜਿਹੜਾ ਵਾ, ਇਸ ਤਰਫ਼ ਸਾਰਾ ਵੱਢ ਕੇ ਵਿੱਚ ਰੱਖਿਆ ਆ ਵਾ, ਇਹ ਗੰਦ ਵਿੱਚ ਚੁਣਿਆ ਜਾਏਗਾ, ਫਿਰ ਰੂਟਰ ਮਾਰ ਕੇ ਅੱਗੋਂ ਗੰਦਮ ਦੀ ਤਿਆਰੀ ਸ਼ੁਰੂ ਹੋ ਜਾਏਗੀ। ਮੌਸਮ ਦੀ ਖਰਾਬੀ ਦੀ ਵਜ੍ਹਾ ਤੋਂ ਸੋਲਰ ਬੋਰ ਵੀ ਬੰਦ ਪਏ ਨੇ ਸਾਹਮਣੇ ਉਸ ਤਰਫ, ਮਤਲਬ ਇਹ ਫਾਇਦਾ ਵੀ, ਅਗਰ ਇਸ ਮੌਸਮ ਵਿੱਚ ਅਗਰ ਕੋਈ ਫਸਲ ਪਾਣੀ ਮੰਗੇ ਤਾਂ ਫਿਰ ਨੁਕਸਾਨ ਵੀ ਆ ਉਹਦਾ, ਕਿਉਂਕਿ ਪਾਣੀ ਤਾਂ ਹੁਣ ਲੱਗਣਾ ਨਹੀਂ, ਸੋ ਧੁੱਪ ਨਿਕਲਣੀ ਨਹੀਂ। ਅਤੇ ਦੂਸਰਾ ਤਰੀਕਾ ਮੂੰਗੇ ਨੂੰ ਕਾਸ਼ਤ ਕਰਨ ਦਾ, ਇਹ ਸਾਹਮਣੇ ਖੜੀ ਫਸਲ ਆ, ਇਹ ਉੱਪਰੋਂ ਮਤਲਬ ਸਪਰੇਅ ਮਾਰ ਕੇ ਸਾਰੀ ਸਾੜ ਦਿੱਤੀ ਗਈ ਆ, ਮਤਲਬ ਇਹ ਜਲ ਗਈ ਆ। ਜਿਸ ਤਰ੍ਹਾਂ ਸੁੱਕ ਨਹੀਂ ਜਾਂਦਾ ਬੂਟਾ, ਉਸ ਤਰ੍ਹਾਂ ਮਤਲਬ ਇਹਨੂੰ ਕੀਤਾ ਗਿਆ ਵਾ। ਅਤੇ ਹੁਣ ਇਹਦੇ ਉੱਤੇ ਲੱਗੇਗੀ ਹਾਰਵੈਸਟਰ, ਹਾਰਵੈਸਟਰ ਉੱਪਰ ਉੱਪਰੋਂ ਬੀਜ ਜਿਹੜਾ ਵਾ ਨਾ ਇਹਦਾ, ਇਹ ਚੀਜ਼ਾਂ ਚੁੱਗ ਲਏਗੀ। ਅਤੇ ਇਹ ਮੁਕੰਮਲ ਮਤਲਬ ਸਪਰੇਅ ਦੀ ਵਜ੍ਹਾ ਨਾਲ ਨਾ, ਇਹ ਉੱਤੋਂ ਫਸਲ ਨੂੰ ਸਾੜ ਦਿੱਤਾ ਗਿਆ ਵਾ। ਇਹ ਫਾਸਟ ਤਰੀਕਾ ਵਾ, ਅਤੇ ਮੌਸਮ ਦੇ ਤਾਸਰਾਤ ਤੋਂ ਬਚਣ ਵਾਸਤੇ ਮਤਲਬ ਇਹ ਦੂਸਰਾ ਤਰੀਕਾ ਵਾ, ਫਾਸਟ ਵੀ ਜ਼ਿਆਦਾ ਇਹ ਮਤਲਬ ਮੰਨਿਆ ਜਾਂਦਾ ਵਾ। ਲੇਕਿਨ ਇਹਦੇ ਵਿੱਚ ਇਹ ਆ ਕਿ ਇਹਦਾ ਕੱਟ ਵਗੈਰਾ ਨਹੀਂ ਬਣਦੀ, ਇਹਦੀ ਤੂੜੀ ਵਗੈਰਾ ਨਹੀਂ ਬਣੇਗੀ, ਉਹ ਜ਼ਾਇਆ ਹੋਏਗੀ। ਉਸ ਤਰੀਕੇ ਨਾਲ ਤੂੜੀ ਵਗੈਰਾ ਬਣ ਜਾਏਗੀ, ਉਹਦਾ ਵੀ ਰੀਸੇਲ ਰੇਟ ਅੱਛਾ ਵਾ। ਲੇਕਿਨ ਜੇ ਅਗਰ ਤੂੜੀ ਬਚਾਉਣੀ ਆ ਤਾਂ ਫਿਰ ਨੁਕਸਾਨ ਹੋਏਗਾ, ਇਹਦਾ ਫਸਲ ਦਾ ਨੁਕਸਾਨ ਦਾ ਖਦਸ਼ਾ ਵਾ। ਅਗਰ ਤੂੜੀ ਨਹੀਂ ਬਚਾਉਣੀ, ਫਿਰ ਇਹ ਆ ਕਿ ਐਵਰੇਜ ਲਈ ਜਾ ਸਕਦੀ ਆ, ਲੇਕਿਨ ਤੂੜੀ ਨਹੀਂ ਬਣ ਸਕੇਗੀ। ਇਹ ਰਸਤੇ ਵਿੱਚ ਹਮਸਾਇਆ ਦਾ ਮੈਪਰਾ ਉਗਾਇਆ ਗਿਆ ਵਾ, ਇਹ ਗੰਨੇ ਤਰ੍ਹਾਂ ਦਾ ਹੀ ਬਾਜਰੇ ਦੀ ਫਸਲ ਆ, ਜਿਹੜੀ ਬਹੁਤ ਜ਼ਿਆਦਾ ਟਾਈਮ ਤੱਕ ਐਵਰੇਜ ਦਿੰਦੀ ਆ। ਪੌਦੇ ਵਗੈਰਾ ਲਗਾਏ ਆ, ਇਹ ਪੌਦੇ ਨੂੰ ਬਿਮਾਰੀ ਆ, ਮਤਲਬ ਸੁੱਕ ਰਹੇ, ਉਹਨੂੰ ਕੁਛ ਦਵਾਈ ਵਗੈਰਾ ਇਹਦੇ ਤਨੇ ਵਿੱਚ ਪਾ ਕੇ ਉੱਪਰੋਂ ਪਾਣੀ ਲਗਾਇਆ ਵਾ ਕਿ ਇਹ ਕਿਸੇ ਤਰੀਕੇ ਬਹਾਲ ਹੋ ਜਾਵੇ। ਅਤੇ ਹੁਣ ਹਵਾ ਵੀ ਹਲਕੀ ਹਲਕੀ ਚੱਲਦੀ ਪਈ ਆ, ਦੇਖੋ ਕੀ ਸੀਨ ਬਣਦਾ। ਇਸ ਟਾਈਮ ਫਸਲਾਂ ਸਿਰਫ 2 ਹੀ ਆ ਤਕਰੀਬਨ,
ਐਵਰੇਜ ਦੇ ਵਿੱਚ ਤਿੱਲੀ, ਮੂੰਗਾ ਅਤੇ ਆ ਕਪਾਸ। ਕਪਾਸ ਹੁਣ ਫਲ ਲੈਣਾ ਸ਼ੁਰੂ ਕਰ ਦਿੱਤਾ ਵਾ, ਇਹ ਤਕਰੀਬਨ ਮਤਲਬ ਫੁੱਲ ਪੈਣਾ ਸ਼ੁਰੂ ਹੋ ਗਿਆ ਵਾ, 15 ਕੁ ਦਿਨ ਤੱਕ ਇਹਦੀ ਕਟਾਈ ਸ਼ੁਰੂ ਆ। ਅਤੇ ਇਸ ਤਰ੍ਹਾਂ ਵੀ ਤਿੱਲੀ ਦੀ ਫਸਲ ਆ ਸਾਹਮਣੇ, ਇਸ ਤਿੱਲੀ ਨੂੰ ਵੀ ਉਸੇ ਤਰ੍ਹਾਂ ਹੀ ਮਤਲਬ ਤਕਰੀਬਨ 10 ਤੋਂ 15 ਦਿਨ ਐਵਰੇਜ ਲਏਗੀ, ਲੈਣ ਤੋਂ ਬਾਅਦ ਇਹਦੀ ਜਿਹੜੀ ਆ ਕਟਾਈ ਸ਼ੁਰੂ ਹੋ ਜਾਏਗੀ। ਮਤਲਬ ਇਹਦੀਆਂ ਵੀ ਗਾਂਠਾਂ ਬੰਨ੍ਹ ਕੇ ਰੱਖ ਦਿੱਤੀਆਂ ਜਾਣਗੀਆਂ, ਫਿਰ ਉਹ ਮਤਲਬ ਧੁੱਪ 1-2 ਲੱਗਣ ਤੋਂ ਬਾਅਦ ਫਿਰ ਇਹਨੂੰ ਗਾਇਆ ਜਾਏਗਾ। ਪ੍ਰੋਸੈਸ ਸੇਮ ਹੀ ਆ, ਫਸਲ ਗਰਮੀਆਂ ਲਈ ਦਾ ਖਰਚਾ ਕੰਮ ਆ, ਲੇਕਿਨ ਇਹ ਫਸਲ ਨਾਜ਼ੁਕ ਹੁੰਦੀ ਆ, ਜ਼ਿਆਦਾ ਬਾਰਿਸ਼ ਵੀ ਇਹਨੂੰ ਮੁਤਾਸਰ ਕਰ ਦਿੰਦੀ ਆ, ਜ਼ਿਆਦਾ ਪਾਣੀ ਵੀ ਇਹਨੂੰ ਮੁਤਾਸਰ ਕਰਦਾ। ਅਤੇ ਅਗਰ ਇਹਦੀ ਐਵਰੇਜ ਲੈਣੀ ਹੈ ਤਾਂ ਬਸ ਖਾਦ ਵੀ ਖਾਦ ਨਾ ਹੋਵੇ, ਜ਼ਿਆਦਾ ਸਪਰੇ ਦੇ ਸਿਰ ਦੇ ਉੱਤੇ ਦੀ ਐਵਰੇਜ ਲਈ ਜਾ ਸਕਦੀ ਹੈ। ਮਿੱਠੇ ਦਾ ਬਾਗ ਅਤੇ ਬਾਗਾਂ ਦੀ ਸੁਰਤ ਹਾਲ ਇਸ ਸਾਲ ਇਸ ਤਰ੍ਹਾਂ ਵਾ ਕਿ ਮਿੱਠੇ ਨੂੰ ਕੋਈ ਚੀਜ਼ ਲੱਗੀ ਨਹੀਂ, ਕੋਈ ਵਿਰਲਾ ਜਿਹਾ ਦਾਣਾ ਮਤਲਬ ਵਕਫੇ ਨਾਲ ਨਜ਼ਰ ਆਉਂਦਾ ਵਾ, ਬੂਟਾ ਵਾ ਪੂਰਾ ਖਾਲੀ ਹੈ ਤਕਰੀਬਨ, ਇਹਦੇ 'ਚ ਮੈਨੂੰ ਕੋਈ ਦਾਣਾ ਨਜ਼ਰ ਨਹੀਂ ਆ ਰਿਹਾ, 1-2 ਗੱਲ ਬਣਾ ਉਹ ਸਾਹਮਣੇ ਨਜ਼ਰ ਆ ਰਿਹਾ। ਮਤਲਬ ਬਾਗਾਂ ਦੀ ਇਹ ਸੁਰਤ ਹਾਲ ਇਸ ਸਾਲ ਬਣੀ ਆ, ਫਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਮੌਸਮੀ ਤਬਦੀਲੀ ਦੀ ਵਜ੍ਹਾ ਨਾਲ, ਕਿੰਨੂ ਦਾ ਕੰਮ ਹੋਇਆ, ਮਿੱਠੇ ਦਾ ਸਭ ਤੋਂ ਜ਼ਿਆਦਾ ਹੋਇਆ ਵਾ। ਅਤੇ ਇਸ ਸਾਲ ਮਿੱਠੇ ਦੀ ਜਿਹੜੀ ਐਵਰੇਜ ਆ ਉਹ ਤਕਰੀਬਨ ਇੱਕ ਜਗ੍ਹਾ 'ਤੇ ਸੇਲ ਹੋਇਆ ਵਾ 1.5 ਏਕੜ 1,40,000 ਰੁਪਏ ਦਾ, 1.5 ਏਕੜ ਮਿੱਠਾ 1,40,000 ਦਾ। ਅਤੇ ਮਤਲਬ ਕੁਛ ਕੰਡੀਸ਼ਨ ਉਹਦੀ ਬਿਹਤਰ ਸੀ, ਰੇਟ ਦੇ ਐਵਰੇਜ ਹੈ ਵਾ। ਮੂੰਗੇ ਦੇ ਬਾਗ ਤੋਂ ਬਾਅਦ ਆ ਗਏ ਹਾਂ ਇੱਧਰ, ਆਪਣੇ ਫਸਲ ਤੋਂ ਬਾਅਦ ਆ ਗਏ ਹਾਂ ਕਿੰਨੂ ਵਾਲੇ ਬਾਗ ਦੀ ਤਰਫ। ਇੱਥੇ ਬੀਜੀ ਵਾ ਗਵਾਰਾ, ਗਵਾਰਾ ਦੀ ਫਲੀ ਤਕਰੀਬਨ ਹਾਫ ਹਾਫ ਤਿਆਰ ਹੋ ਗਈ ਆ, ਇਹ ਵੀ ਸੇਮ ਫਸਲ ਮਤਲਬ ਸੇਮ ਟਾਈਮ ਦੇ ਵਿੱਚ ਤਿਆਰ ਹੁੰਦੀ ਆ। ਕਿੰਨੂ ਆ, ਕਿੰਨੂ ਨੂੰ ਇਸ ਦਫ਼ਾ ਸੇਲ ਨਹੀਂ ਕਰਨਾ, ਮਤਲਬ ਇਹ ਕਾਫੀ ਫਲ ਦਾ ਵੀ ਨੁਕਸਾਨ ਹੋਇਆ ਵਾ ਦੂਸਰੇ ਵੀ ਨਿਸਬਤ, ਉਹਦੀ ਨਿਸਬਤ ਕਿੰਨੂ ਦਾ ਨੁਕਸਾਨ ਹੋਇਆ, ਮਿੱਠੇ ਦੀ ਨਿਸਬਤ ਵੀ ਸੇਮ ਮਤਲਬ ਨੁਕਸਾਨ ਹੋਇਆ ਵਾ। ਕੋਸ਼ਿਸ਼ ਇਹੀ ਆ ਜਿਸ ਤਰ੍ਹਾਂ ਮਤਲਬ ਨੈਕਸਟ ਵੀ ਫਲ ਇਸ ਤਰ੍ਹਾਂ ਹੀ ਲੱਗਦਾ ਵਾ, ਪਾਣੀ ਜ਼ਿਆਦਾ ਲੱਗ ਜਾਂਦੇ, ਖਰਚਾ ਜ਼ਿਆਦਾ ਵਾ, ਅੱਜ ਕੱਲ੍ਹ ਫਸਲ 'ਚ ਆਮਦਨ ਜ਼ਿਆਦਾ ਵਾ, ਅਗਰ ਬਿਹਤਰ ਹੋ ਜਾਵੇ ਤਾਂ ਇਹਨੂੰ ਸੇਲ ਕਰ ਦਈਏ, ਮਤਲਬ ਬਾਗ ਨੂੰ ਟੋਟਲ ਲੱਕੜੀ ਸੇਲ ਕਰ ਦਈਏ ਅਤੇ ਇੱਥੇ ਜ਼ਮੀਨ ਬਰਾਬਰ ਕਰਕੇ ਅਤੇ ਇੱਥੇ ਫਸਲ ਬੀਜੀਏ ਗੰਨਾ ਵਗੈਰਾ। ਇਹ ਬਾਗ ਦੀ ਇਸ ਤਰਫ ਸਾਹਮਣੇ ਇੱਧਰ ਮਿਲ, ਉਹ ਉੱਧਰ ਮੈਰਿਜ ਹਾਲ, ਐਮ ਸਾਇਨ ਨੇ ਜਗ੍ਹਾ ਠੇਕੇ 'ਤੇ ਲਈ ਹੋਈ ਆ ਕਿਸੇ ਕੋਲੋਂ, ਲੇਕਿਨ ਉਹਨੂੰ ਪੱਠੇ ਵਗੈਰਾ ਬੀਜੇ ਉਹ ਥੋੜ੍ਹੇ ਜਿਹੇ ਵੱਡੇ, ਬਸ ਬਾਗੀ ਖਤਮ ਹੋ ਗਏ, ਨੈਕਸਟ ਬੀਜੇ ਕੋਈ ਨਹੀਂ, ਫਸਲ ਕੋਈ ਨਹੀਂ ਬੀਜੀ। ਅਤੇ ਇਹ ਇੱਧਰੋਂ ਗੁਬਾਰੇ ਦੀ ਇੱਧਰੋਂ ਮੇਨ ਸੁਰਤ ਆ। ਬਾਗ ਤੋਂ ਦੂਸਰੀ ਤਰਫ ਆ ਗਏ ਇੱਥੇ ਇੱਕ ਦੋਸਤ ਦੇ ਡੇਰੇ ਦੇ ਸਾਹਮਣੇ, ਇੱਧਰ ਵੀ ਕਿੰਨੂ ਦਾ ਬਾਗ ਅਤੇ ਇਹਦੀ ਸੁਰਤ ਹਾਲ ਦੇਖ ਲਓ ਕਿਸ ਤਰ੍ਹਾਂ ਵਾ। ਮਤਲਬ ਫਲ ਜਿਹੜਾ ਵਾ ਉਹ ਜਿਹੜਾ 1-2 ਦਾਣੇ ਲੱਗੇ ਤਾਂ ਹੈ ਹੀ ਆ, ਲੇਕਿਨ ਬੂਟਿਆਂ ਦੀ ਇਹ ਸੁਰਤ ਹਾਲ ਬਿਲਕੁਲ ਬੇਕਾਰ, ਮਤਲਬ ਸਿਸਟਮ ਬਣਿਆ ਹੋਇਆ ਵਾ। ਇਹਦੇ ਵਿੱਚ ਬਾਜਰਾ ਬੀਜਿਆ ਥੋੜ੍ਹਾ ਜਿਹਾ ਰਹਿ ਗਿਆ ਵਾ, ਇਹ ਨਵਾਂ ਬਾਜਰਾ ਬੀਜਿਆ ਇਹਨਾਂ ਨੇ ਇਸ ਤਰਫ ਡੇਰਾ ਉਹਦਾ ਉਹ ਸਾਹਮਣੇ। ਚਲੋ ਚੱਲਦੇ ਹਾਂ, ਮਾਲੂਮਾਤ ਵਗੈਰਾ ਲੈਂਦੇ। ਅੰਬਾਂ ਦਾ ਮੌਸਮ ਵੀ ਐਂਡ ਹੋ ਗਿਆ ਵਾ, ਇੱਕ ਬੂਟਾ ਇਹਨਾਂ ਕੋਲ ਲੱਗਾ, ਇੱਕ ਨਜ਼ਰ ਆਇਆ ਸਾਹਮਣੇ ਮੁੰਡੇ, ਉਹਦੇ ਨੂੰ ਮੈਂ ਕਿਹਾ, ਮੈਂ ਕਿਹਾ ਚੱਲ ਭਾਈ ਪਹਿਲੇ ਇਹਨੂੰ ਤਾਂ ਲਾ ਨਾ, ਇਹਨੂੰ ਖਾਈਏ ਅਤੇ ਫਿਰ ਬਾਕੀ ਕੰਮ ਕਰਦੇ ਹਾਂ। ਉਹ ਪਤਾ ਨਹੀਂ ਕਿੱਧਰ ਗਿਆ ਓਏ, ਵੇਚੀਆ ਇੱਧਰੋਂ ਦੀ ਆ ਕੇ ਨਾ ਉਹਨੂੰ ਤੋੜੇਗਾ ਉਹ ਸਾਹਮਣੇ, ਅਤੇ ਫਿਰ ਜਾਂਦੇ ਹਾਂ ਗੱਡੇ। ਇੱਕ ਤੋੜ ਲਿਆ ਵਾ ਇੱਧਰੋਂ, ਪਰਿੰਦੇ ਨੇ ਖਾਧਾ ਥੋੜ੍ਹਾ ਜਿਹਾ, ਪੱਕ ਗਿਆ ਉੱਪਰ, ਅਤੇ ਦੂਸਰੀ ਤਰਫ ਅਸੀਂ ਸ਼ੁਰੂ ਕਰ ਦਿੰਦੇ ਹਾਂ। ਟਾਈਮ ਹੋ ਗਿਆ ਵਾ ਤਕਰੀਬਨ 3 ਦਾ, ਲੇਕਿਨ ਮੌਸਮ ਅਬਰਲੋਦ ਦੀ ਵਜ੍ਹਾ ਨਾਲ ਮਹਿਸੂਸ ਨਹੀਂ ਨਾ ਹੋ ਰਿਹਾ। ਬੰਦਾ ਦਿਆ ਸਾਹਮਣੇ ਮਾਲ ਦੇ ਪੱਠੇ ਕੋਈ ਤਰ੍ਹਾਂ ਦੀ ਤਿਆਰੀ ਕਰਨ, ਮਾਲ ਹਾਲੇ ਛਾਵੇਂ ਹੀ ਬੰਨਿਆ ਹੋਇਆ ਇਸ ਤਰ੍ਹਾਂ ਵੀ ਅਤੇ ਉਸ ਤਰ੍ਹਾਂ ਵੀ, ਅਤੇ ਹੁਣ ਪੱਠੇ ਛੱਠੇ ਪਾ ਕੇ ਅਤੇ ਫਿਰ ਆਪਣਾ ਕੰਮ ਕਰਨ। ਰਾਊਂਡ ਲਾਉਣ ਤੋਂ ਬਾਅਦ ਵਾਪਸੀ ਆ ਗਏ ਆ ਚੱਕ ਦੀ ਤਰਫ, ਉਹ ਸਾਹਮਣੇ ਚੱਕ, ਉੱਧਰ ਸ਼ਾਪ 'ਤੇ ਚੱਲਦੇ ਹਾਂ। ਅਤੇ ਮੌਸਮ ਜਿਹੜਾ ਵਾ ਹੈ ਬਰਲੂ ਦਾ, ਲੇਕਿਨ ਹੱਬਸ ਉਸ ਤਰ੍ਹਾਂ ਹੀ ਆ, ਕਦੀ ਹਵਾ ਚੱਲਣ ਲੱਗ ਪੈਂਦੀ ਹੈ, ਕਦੀ ਰੁਕ ਜਾਂਦੀ ਹੈ। ਅਤੇ ਫਸਲ ਨੂੰ ਨਜ਼ਰ ਸ਼ਜ਼ਰ ਮਾਰ ਕੇ ਚੱਲਦੇ ਵਾਪਸ।
ਡੇਰਿਓ ਵਾਪਸ ਆ ਗਏ ਇੱਧਰ ਆਪਣੀ ਤਿੱਲੀ ਵਿੱਚ। ਸਾਹਮਣੇ ਤਿੱਲੀ ਦੀ ਫਸਲ ਤਕਰੀਬਨ 15 ਦਿਨ ਲੇਟ। ਸਾਹਮਣੇ ਹਮਸੈਨ ਦੀ ਥਰੈਸ਼ਰ ਲੱਗੀ ਹੋਈ ਆ, ਉਹ ਸਾਹਮਣੇ ਇਹਨਾਂ ਦੇ ਮੂੰਗਾ ਤਕਰੀਬਨ 5 ਦਿਨ ਪਹਿਲੇ ਵੱਢਿਆ ਹੋਇਆ ਸੀ, ਕੱਢਦੇ ਪਏ ਨੇ। ਚਲੋ ਚੱਲਦੇ ਹਾਂ ਦੂਸਰੀ ਤਰਫ ਲੱਗੀ ਹੋਈ ਹਮਸੈਨ ਦੀ ਥਰੈਸ਼ਰ, ਚੱਲਦੇ ਹਾਂ ਜਾ ਕੇ ਦੇਖਦੇ ਹਾਂ ਕਿ ਰੇਟ ਸ਼ੇਟ ਲੈ ਰਹੇ ਨੇ। ਅਤੇ ਮੌਸਮ ਦੀ ਮੁਨਾਸਬਤ ਦੇ ਨਾਲ ਮਤਲਬ ਅਜੇ ਫੁੱਲ ਖੁਸ਼ਕ ਤਾਂ ਨਹੀਂ ਹੋਈ, ਖੈਰ ਗਾ ਰਹੇ ਨੇ ਕਿ ਐਵਰੇਜ ਵਗੈਰਾ ਨਿਕਲਣੀ ਪਈ ਆ, ਬੀ ਵਗੈਰਾ ਮਤਲਬ ਜਿਹੜਾ ਵਾ ਉਹ ਕਿਸ ਤਰ੍ਹਾਂ ਦਾ ਨਿਕਲਣਾ ਪਿਆ ਵਾ। ਚੱਲਦੇ ਹਾਂ ਜਾ ਕੇ ਚੈੱਕ ਕਰਦੇ ਹਾਂ, ਰੇਟ ਸ਼ੇਟ ਉਹਨਾਂ ਕੋਲ ਪੁੱਛਦੇ ਹਾਂ, ਅਗਰ ਖੁਦ ਵੀ ਗਾਉਣਾ ਆ ਤਾਂ ਬਾਕੀ ਐਵਰੇਜ ਵਗੈਰਾ ਚੈੱਕ ਕਰਦੇ ਹਾਂ, ਬੀ ਚੈੱਕ ਕਰਦੇ ਹਾਂ ਕਿਸ ਤਰ੍ਹਾਂ ਦਾ। ਬਾਰਿਸ਼ ਦੇ ਡਰ ਤੋਂ ਵਾਮ ਡਰੀ ਹੋਈ ਆ, ਬਸ ਹੈ ਸਿੱਲੀ ਆ ਅਤੇ 2000 ਰੁਪਈਆ ਲੈ ਰਿਹਾ ਵਾ ਗਾਉਣ ਵਾਲਾ ਮਜ਼ਦੂਰੀ ਕਿੱਲੇ ਦੀ, ਅਤੇ 3000 ਰੁਪਈਆ ਥਰੈਸ਼ਰ ਵਾਲਾ ਘੰਟੇ ਦਾ ਲੈ ਰਿਹਾ ਵਾ। ਮਤਲਬ 1 ਕਿੱਲਾ 2 ਘੰਟਿਆਂ ਵਿੱਚ ਨਿਕਲੇਗਾ ਅੰਦਾਜ਼ਾ, 1.5 ਤੋਂ 2 ਘੰਟੇ 6000 ਉਹ ਲੈ ਜਾਏਗਾ, 2 ਮਿੰਟ 8000 ਉਹ ਮਜ਼ਦੂਰੀ ਵਾਢਿਆ ਦੀ, ਜਿਹੜੀ ਮਜ਼ਦੂਰੀ ਕਿੱਲੇ ਦੀ ਉਹ ਵੱਖਰੀ, ਇਹ ਖਰਚਾ ਨੇ ਉਹ ਲੱਗੀ ਹੋਈ ਥਰੈਸ਼ਰ ਪਿੱਛੇ। ਹੁਣ ਚੱਲ ਰਹੇ ਵਾਪਸ।